ਕੱਲ ਸੀਗਾ ਥੈਂਕਸ ਗਿਵਿੰਗ ਤੇ ਮੈਂ ਥੈਂਕਸ ਗਿਵਿੰਗ ਤੇ ਅੱਜ ਸਵੇਰੇ 3 ਵਜੇ ਵੀਡੀਓ ਅਪਲੋਡ ਕੀਤੀ ਆ। ਨਿਆਣੇ ਪਿੱਛੇ ਜ਼ਿਆਦਾ ਹੀ ਲੰਘ ਜਾ ਗੱਡੀ ਗਲੋਬਲ ਵਿਲੇਜ ਵਾਲੀ। ਤੇ ਅੱਜ ਹੈਗੀ ਆ ਤਰੀਕ 25 5:03 ਹੋਇਆ। ਮੈਂ ਹੁਣੀ ਆਇਆ ਕੰਮ ਤੋਂ, ਅੱਜ ਕੰਮ ਤੋਂ ਜਲਦੀ ਫ੍ਰੀ ਹੋ ਗਿਆ ਮੈਂ। ਤੇ ਆਪਣੇ ਕੋਲ ਆਇਆ ਇੱਕ ਪਾਰਸਲ। ਇੱਥੇ ਵੀ ਪਾਰਸਲ ਦਾ ਸਿਲਸਿਲਾ ਮੁੱਕਿਆ ਨਹੀਂ। ਬਾਏ ਦਾ ਵੇ ਇਹ ਮੇਰਾ ਨੇਗਾ, ਠੀਕ ਹੈ। ਇੱਕ ਹੈਗਾ ਆਪਣੇ ਕੋਲ ਆਹ, ਨਹੀਂ ਦੇਖਦਾ, ਓਪਨ ਕਰਦੇ ਹਾਂ। ਤੇ ਮੈਨੂੰ ਤਾਂ ਪਤਾ ਕੀ ਹੈ ਇਹਦੇ ਵਿੱਚ, ਤੁਹਾਨੂੰ ਦਿਖਾ ਦਈਏ। ਆਹ ਹੈਗਾ ਬਿੱਲ, ਕਿੰਨਾ ਖਰਚਾ ਕੀਤਾ ਤੇ ਇਹ ਤਾਂ ਗੱਲਾਂ ਕਰਦੇ ਬੜੀ ਟੈਂਸ਼ਨ ਆ ਨਾ। ਸੇਵ टैबलेट, सॉरी आईपैड, टैबलेट टेक्निकली हैगा टैबलेट ही है। सो आईपैड रुको जरा, व्हाट इज दिस? कलर यही आया है, कलर यही आया अभी। सो मैं एक्सपेक्ट कर रहा था दो चीज़ां, एक होर चीज़ सी, चलो आई नहीं, यही करते हैं अनबॉक्सिंग। चैनल में रिसाइकल करता हूँ। एक्चुअली किया इतने सारा रिसाइकल करने पेंदे, रिसाइकल वास्ते मतलब सैपरेट करने पेंदे बॉक्स वगैरह। खुल गया। ओके, सो मेन कहानी का हीरो, उस तो बाद की स्टिकर, चार्जर, सी टू सी टाइप चार्जर है ना। ओके, कुछ और है और नहीं कुछ भी। चलो देखिए, ले घैंट आ। डुअल कैमरा आईपैड, सोच सकते हैं फर्स्ट टाइम कभी कि मैं प्रिंस को कॉल करा। जिन्होंने नहीं पता, प्रिंस इज माय यंगर ब्रदर। ते कर नहीं सकता बिकॉज वीडियो तो रिकॉर्ड कर रहा मैं। अंग्रेजी हुण मैं करदा इहनूं सैटअप, क्योंकि प्रिंस दा ते प्रिंस दी सारी आईडी वगैरह ते ला के ते इहनूं सैटअप करदा। मिलते हैं थोड़ी देर तक। लो जी, हो गया सैटअप ते कुछ इस तरह का लग रहा जी। घैंट है काम। तुहानूं मैं एक कंपैरिजन वास्ते इनू अपने लैपटॉप के नाल रख के फिर दिखाना कितना कि डिफरेंस है। आ फुल साइज लैपटॉप है, जिद्दां कि एक नॉर्मल लैपटॉप हुंदा। ते आईपैड है। सो ਇਹਦੇ ਵਿੱਚ ਹੁਣ ਕੁਝ ਮੈਂ ਡਾਟਾ ਟ੍ਰਾਂਸਫਰ ਕਰਨਾ ਹੈ ਟੈਬ ਦੇ ਵਿੱਚ, ਜਿੱਦਾਂ ਕਿ ਮੈਂ ਕੱਲ ਕਿਹਾ ਸੀਗਾ ਰੈਗੂਲਰ ਅਪਲੋਡ ਕਰਨੀ ਹੈ। ਸੋ ਆ ਹੁਣ ਅਗਲਾ ਦਿਨ, ਚਾਕੂ ਲਿਆਉਣਾ ਭੁੱਲ ਗਿਆ। ਆ ਲਾਈਟ ਇੱਥੇ ਰੱਖੀ ਆ। ਸੋ ਵੇਟ ਅ ਮਿੰਟ, ਸਟੂਡੀਓ ਵਾਲੀ ਵਾਈਬ ਕਲੋਲਾ। ਐਨੀਵੇਜ਼, ਆ ਬਾਕਸ ਵੀ ਪ੍ਰਿੰਸ ਦਾ ਹੀ ਪਾਰਸਲ ਹੈ। ਉਹਦਾ ਆਈਪੈਡ ਮੈਂ ਦਿਖਾਤਾ ਸੀਗਾ ਕੱਲ ਤੁਹਾਨੂੰ। ਖਰਾ ਵਲੌਗ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਆ ਦੂਜਾ ਵਲੌਗ,
ਆ ਦੂਜਾ ਡੱਬਾ ਆਇਆ ਅੱਜ ਵਲੌਗ ਨਹੀਂ ਵਲੌਗ ਜਿਹੜਾ ਆ ਉਹ ਮੈਂ ਇੰਡੀਆ ਟੂ US ਆਪਣੀ ਜਿਹੜੀ ਹੁਣ ਵੀਡੀਓ ਅਪਲੋਡ ਕੀਤੀ ਆ ਮਤਲਬ ਇਸ ਵੇਲੇ ਮੈਂ ਹੁਣੀ ਅਪਲੋਡ ਕੀਤੀ ਆ 4 ਤੋਂ 5 ਘੰਟਿਆਂ ਦੇ ਵਿੱਚ ਉਹ ਲਾਈਵ ਹੋ ਜਾਣੀ ਆ ਠੀਕ ਹੈ ਲਾਈਵ ਹੋ ਕੇ ਤੇ ਇੰਡੀਆ ਦੇ ਉਹ ਆਈ ਥਿੰਕ 9 ਸਵੇਰੇ 9 ਜਾਂ 9:30 ਇੰਨੇ ਵਜੇ ਮਤਲਬ ਆਊਗੀ ਇੱਥੇ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਸਿੱਧਾ ਖੋਲੀਏ ਇਹਨੂੰ एक थंबनेल वास्ते फोटो माड़ी लैट दिख चलती सी माड़ी लैट थंबनेल वास्ते फोटो ਨਾਓ ਇਹ ਹੈਗਾ ਆ iPhone 14 Pro Max 256 ਇਹਨੂੰ ਮੈਂ ਪਹਿਲਾਂ ਸੈਟਅਪ ਕਰਦਾ ਠੀਕ ਹੈ ਸੈਟਅਪ ਕਰਕੇ ਫਿਰ ਮੈਂ ਦੁਬਾਰਾ ਵੀਡੀਓ ਬਣਾਉਂਗਾ ਸੇਮ ਐਂਗਲ ਸੇਮ ਸਾਰਾ ਕੁਝ ਅਗਰ ਮੇਰੇ ਪਿੱਛੋਂ ਕੋਈ ਆਵਾਜ਼ ਮੇਰੇ ਪਿੱਛੋਂ ਨਹੀਂ ਮਤਲਬ ਬੈਕਗ੍ਰਾਉਂਡ ਦੇ ਵਿੱਚ ਕੋਈ ਆਵਾਜ਼ ਆ ਰਹੀ ਹੋਵੇ ਤੇ ਇਗਨੋਰ ਕਰਿਓ ਕਿਉਂਕਿ ਗੁਆਂਢੀਆਂ ਦੇ ਨਿਆਣੇ ਖੱਪ ਕਰ ਰਹੇ ਨੇ ਤੋ ਹੋਰ ਕੁਛ ਨਹੀਂ ਡੱਬੇ 'ਚ ਚਾਰਜਰ ਵਗੈਰਾ ਓਏ ਸੌਰੀ ਹੁਣ ਚਾਰਜਰ ਵੀ ਨਹੀਂ ਦਿੰਦੇ ਭੁੱਲ ਗਿਆ ਸੀ ਐਨੀਵੇਜ਼ ਕੇਬਲ ਦਾ ਕੀ ਦਿਖਾਉਣਾ ਤੁਹਾਨੂੰ ਚਲੋ ਫੋਨ ਹੋ ਰਿਹਾ ਐਕਟੀਵੇਟ ਆਹ ਵਾਲਾ ਹੈਗਾ ਆ Pro Max ਤੇ ਜਿਹੜੇ ਤੋਂ ਮੈਂ ਰਿਕਾਰਡ ਕਰ ਰਿਹਾ ਉਹ ਹੈਗਾ Pro ਮੈਂ Pro Max ਕਿਉਂ ਨਹੀਂ ਲਿਆ ਉਹਦਾ ਇੱਕ ਰੀਜ਼ਨ ਆ ਰੀਜ਼ਨ ਵੀ ਇਸੇ ਵੀਡੀਓ 'ਚ ਦੱਸ ਦੂੰਗਾ ਕਿਉਂਕਿ ਆਹ ਫੋਨ ਸਿਰਫ 2 ਦਿਨ ਰਹਿਣਾ ਪ੍ਰਿੰਸ ਨੇ ਆਉਣਾ ਕੈਨੇਡਾ ਤੋਂ ਟਰਾਲਾ ਚਲਾਉਂਦਾ ਪ੍ਰਿੰਸ ਉਹਨੇ ਰਿਕੁਐਸਟ ਕਰਕੇ ਲੋਡ ਲਿਆ ਆ ਨਿਊ ਜਰਸੀ ਦਾ ਸੈਟਰਡੇ ਤੇ ਕੱਲ੍ਹ ਨੂੰ ਉਹਨੇ ਆਉਣਾ ਸੋ ਮੇਰੇ ਕੋਲ ਇਹ 24 ਘੰਟੇ ਸਿਰਫ 24 ਘੰਟੇ ਰਹਿਣਾ ਸੋ ਉਹਦੇ ਵਿੱਚ ਮੈਂ ਕੰਪੈਰੀਜ਼ਨ ਕਰੂੰਗਾ ਕਿ ਮੈਂ Pro Max ਕਿਉਂ ਨਹੀਂ ਲਿਆ Pro ਕਿਉਂ ਲਿਆ ਹੁਣ ਮੈਂ ਕਰਦਾ ਸੈਟਅਪ ਤੇ ਥੈਂਕ ਯੂ ਫॉर ਵਾਚਿੰਗ ਇਫ ਯੂ ਸਟਿਲ ਵਾਚਿੰਗ ਤੇ I'll see you guys in the next video ਤੇ ਹਾਂ ਇੰਡੀਆ ਟੂ US ਵਾਲੀ ਵੀਡੀਓ ਕਿੱਦਾਂ ਦੀ ਲੱਗੀ ਉਹ ਮੈਨੂੰ ਇੰਡੀਆ ਟੂ USA ਵੀਡੀਓ ਕਿੱਦਾਂ ਦੀ ਲੱਗੀ ਉਹ ਮੈਨੂੰ ਇਸ ਵੀਡੀਓ 'ਚ ਵੀ ਕਮੈਂਟ ਕਰਕੇ ਦੱਸਿਓ ਕਿ ਕਿੱਦਾਂ ਦੀ ਲੱਗੀ ਤਾਂ ਕਿ ਆਪਾਂ ਆਪਣੇ ਕੋਈ ਵੀਡੀਓ ਪਲਾਨ ਨਹੀਂ ਕਰ ਰਿਹਾ ਠੀਕ ਹੈ ਜਿਹੜੇ ਕਿ ਮੈਨੂੰ ਕਰਨ ਦੀ ਲੋੜ ਹੈ ਬਟ ਮੈਂ ਕਰ ਨਹੀਂ ਰਿਹਾ I'm lazy okay anyways ਜੋਕ ਸਪੋਰਟ ਐਕਸਟ ਚੈੱਕ ਕਰ ਰਹੇ ਹੋ ਮੁੰਡੇ ਦਾ ਸਿੱਖ ਰਿਹਾ Adobe Premiere Pro ਪਹਿਲਾਂ ਮੈਂ Filmora X ਤੇ ਐਡਿਟ ਕਰਦਾ ਸੀਗਾ ਜਦੋਂ ਮੈਂ ਇੰਡੀਆ 'ਚ ਇੱਥੇ ਆ ਕੇ ਥੋੜਾ ਐਡੀਟਿੰਗ ਦਾ ਲੈਵਲ ਅਪ ਕਰਨ ਨੂੰ ਮੈਂ ਕੋਸ਼ਿਸ਼ ਕਰ ਰਿਹਾ Adobe Premiere Pro ਸਿੱਖਣ ਨੂੰ ਉਹਦੇ ਵਿੱਚ ਜਿਹਦੇ ਕਰਕੇ ਕਿਉਂਕਿ ਮੈਂ ਟਰਾਈ ਕਰ ਰਿਹਾ ਸਿੱਖਣ ਦਾ ਉਹਦੇ ਕਰਕੇ ਹੀ ਟਾਈਮ ਲੱਗ ਰਿਹਾ ਐਡੀਟਿੰਗ ਨੂੰ ਨਹੀਂ ਤਾਂ ਹੁਣ ਤੱਕ ਮੈਂ ਦੁਬਈ ਵਾਲੀ ਸੀਰੀਜ਼ ਸਾਰੀ ਖਤਮ ਕਰ ਦੇਣੀ ਸੀ ਸਿੱਖ ਰਿਹਾ ਮੈਂ ਤੇ ਉਹਦੇ ਵਿੱਚ ਟਾਈਮ ਲੱਗ ਰਿਹਾ ਥੈਂਕ ਯੂ ਫॉर ਵਾਚਿੰਗ ਐਂਡ ਟੇਕ ਕੇਅਰ ਸਟੇ ਹੈਲਦੀ ਰੁਕੋ ਪਹਿਲਾਂ ਮੈਂ ਵੀਡੀਓ ਐਂਡ ਕਰਤੀ ਬਟ ਵੀਡੀਓ ਦੇ ਵਿੱਚ ਮੈਂ ਕਿਹਾ ਸੀਗਾ ਕਿ ਮੈਂ ਤੁਹਾਨੂੰ ਦੱਸੂਗਾ ਕਿ ਮੈਂ Pro ਕਿਉਂ ਲਿਆ Pro Max ਕਿਉਂ ਨਹੀਂ ਲਿਆ ਲੈਟ ਮੀ ਸ਼ੋ ਯੂ ਐਜ਼ ਯੂ ਗਾਇਜ਼ ਨੋ ਕਿ ਮੇਰੇ ਕੋਲ ਗਿੰਬਲ ਹੈਗੀ ਆ ਅਗਰ ਤੁਸੀਂ ਗਲੋਬਲ ਵਿਲੇਜ ਵਾਲਾ ਜਿਹੜਾ ਵਲੌਗ ਆ ਉਹ ਦੇਖ ਲਿਆ ਤੇ ਉਹਦੇ ਵਿੱਚ ਮੋਸਟ ਆਫ ਦਾ ਵੀਡੀਓ ਕੀ ਆ ਇੱਕ ਬਣੀ ਆ Note 20 ਤੋਂ iPhone 13 Pro Max ਤੋਂ 13 Pro Max ਦਾ ਇੱਕ ਪੰਗਾ ਸੀਗਾ ਕਿ ਬੋਲ ਕੇ ਨਹੀਂ ਤੁਹਾਨੂੰ ਸਮਝਾਉਣਾ ਮਤਲਬ ਖਾ ਕੇ ਹੁਣ ਆ ਜਿੱਦਾਂ ਲਾਤਾ ਇਹ ਫੋਨ ਹੱਲੇ ਵੀ ਹੈਵੀ ਆ ਜਿੱਦਾਂ ਕਿ ਦੇਖ ਰਿਹਾ ਕਿ ਮਤਲਬ ਇੱਧਰ ਵੇਟ ਜ਼ਿਆਦਾ ਸੋ ਇਹਨੂੰ ਇੱਦਾਂ ਕਰਕੇ ਆ ਬੈਲੈਂਸ ਹੋ ਗਿਆ ਠੀਕ ਆ Pro Max ਆ ਇਹਦੇ ਹੋਰ ਕੋਈ ਪੰਗਾ ਨਹੀਂ ਇਹਦੇ 'ਚ
ਇਹਦਾ ਆ ਕੈਮਰਾ ਬੰਪ ਇੱਧਰ ਹੋਣ ਦੇ ਕਾਰਨ ਇਹ ਆਲਰੇਡੀ ਹੈਵੀ ਆ, ਠੀਕ ਹੈ। ਇਹਦੀ ਮੋਟਰ ਆ ਗਿੰਬਲ ਪੁਰਾਣੀ ਆ, ਗਿੰਬਲ ਮੈਂ 17 ਚ ਲਈ ਸੀਗੀ ਤੇ ਹੁਣ ਇਹ ਪੁਰਾਣੀ ਆ। ਸੋ ਉਦੋਂ ਐਡੇ ਫੋਨ ਇੰਨੇ ਭਾਰੇ ਫੋਨ ਨਹੀਂ ਹੁੰਦੇ ਸੀ ਤੇ ਜਿਹਦੇ ਕਰਕੇ ਇਹਦੀ ਬੈਟਰੀ ਲੌਂਗ ਲਾਸਟ ਨਹੀਂ ਕਰਦੀ ਬਿਕਾਜ਼ ਹੈਵੀ ਫੋਨ ਨਾ ਕਰਕੇ, ਤਾਂ ਕਰਕੇ ਮੈਂ ਪ੍ਰੋ ਲਿਆ ਤੇ ਪ੍ਰੋ ਮੈਕਸ ਨਹੀਂ ਲਿਆ। ਸੋ ਇਹ ਸੀਗੀ ਕਹਾਣੀ ਤੇ ਆ ਇੰਨਾ ਕੁ ਡਿਫਰੈਂਸ ਆ, ਬੜਾ ਕੁਝ ਡਿਫਰੈਂਸ ਹੈਗਾ। ਮੈਂ ਇਸ ਕਰਕੇ ਲਿਆ, ਇੱਕ ਤਾਂ ਛੋਟਾ ਉੱਤੋਂ ਅਗਰ ਮੈਂ ਕਰਨਾ ਤੇ ਮੇਰਾ ਈਜ਼ੀ ਓਪਰੇਟ ਹੋ ਜਾਊਗਾ, ਠੀਕ ਹੈ। ਸਮਾਲ ਫੋਨ ਮਿਨੀ ਮੈਂ ਤਾਂ ਨਹੀਂ ਲਿਆ ਕਿਉਂਕਿ ਉਹ 'ਚ 3 ਕੈਮਰੇ